ਪਟਿਆਲਾ ਦੇ ਐਸਐਸਟੀ ਨਗਰ ਵਿਖੇ ਦਿਨ ਦਿਹਾੜੇ ਘਰ ਵਿੱਚ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਚੋਰ ਘਰ ਵਿੱਚ ਰੱਖਿਆ 50 ਲੱਖ ਰੁਪਏ ਦਾ ਸੋਨਾ ਚਾਂਦੀ ਅਤੇ ਹੋਰ ਘਰ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਉਧਰ ਪੀੜਿਤ ਘਰ ਦੇ ਮੈਂਬਰਾਂ ਨੇ ਦੱਸਿਆ ਕਿ ਉਹ ਕਿਸੇ ਪਰਿਵਾਰਿਕ ਪਾਰਟੀ ਵਿੱਚ ਗਏ ਹੋਏ ਸਨ ਅਤੇ ਜਦੋਂ ਘਰ ਵਾਪਸ ਪਰਤੇ ਤਾਂ ਘਰ ਦਾ ਦਰਵਾਜ਼ਾ ਉਹਨਾਂ ਨੂੰ ਟੁੱਟਿਆ ਹੋਇਆ ਮਿਲਿਆ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਤੁਰੰਤ ਸੂਚਿਤ ਕੀਤਾ ਅਤੇ ਮੌਕੇ ਉੱਤੇ ਪਹੁੰਚੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅੱਗੇ ਦੀ ਜਾਂਚ ਕੀਤੀ ਜਾ ਰਹੀ ਹੈ। ਮਾਮਲਾ ਬੇਸਿਕਲੀ ਇਹ ਹੈ ਜੀ ਕਿ ਪਰਿਵਾਰ ਹੈ ਇਹਦੇ, ਇਹਨਾਂ ਦੇ ਬੱਚੇ ਤਾਂ ਬਾਹਰ ਹੀ ਰਹਿੰਦੇ ਨੇ ਅਤੇ ਇਹਨਾਂ ਦੇ ਕੋਈ ਫੰਕਸ਼ਨ ਸੀ ਰਾਤ ਨੂੰ, ਅਤੇ ਇਹ ਅੱਜ ਵੀ ਇਹਨਾਂ ਦਾ ਫੰਕਸ਼ਨ ਸੀ FTU ਦੇ ਜੀ ਦੇ ਵਿੱਚ, ਉੱਥੇ ਗਏ ਹੋਏ ਸੀਗੇ। ਉਹਦੇ ਦੌਰਾਨ ਸ਼ਾਮ ਨੂੰ ਤਕਰੀਬਨ 2:30 ਵਜੇ ਇਹਨਾਂ ਦਾ ਅੰਦਰ ਤੋੜ ਕੇ ਅੰਦਰ ਵੜ ਗਏ ਬੰਦੇ, ਸਾਰਾ ਕੁਛ ਤੋੜ ਕੇ ਲਗਭਗ 25-30 ਲੱਖ ਰੁਪਏ ਦੀ ਜਿਹੜੀ ਹੈ ਇਹਨਾਂ ਦੀ, ਮੈਨੂੰ ਜੋ ਲੱਗ ਰਿਹਾ ਹੈ। ਇਹਦੇ ਪ੍ਰਸ਼ਾਸਨ ਨੂੰ ਰੂਟੀਨ ਦੇ ਵਿੱਚ ਅਸੀਂ ਆਪਣਾ ਦਿੰਦੇ ਰਹਿੰਦੇ ਹਾਂ ਮੈਮੋਰੈਂਡਮ, ਪਰ ਉਹ ਤੁਹਾਡੇ ਸਾਹਮਣੇ ਆ ਵੀ ਜੇ ਕੁਛ ਪ੍ਰਸ਼ਾਸਨ ਕਰੇ ਤਾਂ ਇਹਦੇ 'ਤੇ ਬਚ ਸਕਦੇ ਨੇ ਚੀਜ਼ਾਂ, ਇਹ ਕਿਉਂ ਨਹੀਂ ਅਵੋਇਡ ਹੋ ਸਕਦੀਆਂ। ਇਹਨਾਂ ਦੇ ਉੱਤੇ ਧਿਆਨ ਕਰਨ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਨੂੰ ਬਹੁਤ ਗੌਰ ਕਰਨੀ ਚਾਹੀਦੀ ਹੈ, ਪ੍ਰਸ਼ਾਸਨ ਇਸ 'ਤੇ ਧਿਆਨ ਨਹੀਂ ਦੇ ਰਿਹਾ ਸਿਕਿਉਰਿਟੀ ਬਾਰੇ।